ना जाने कितने टीवी शहीद करा दिए। और क्या बात है तेरी, ओए हलाल कर दिता आज तू, आज हलाल कर दिता क्या ही फड़ के, ओए कमाल करता ये, शाबाश शाबाश, वेरी गुड रफे, ओए होए अन्ने हाथ बटेरा ही आया ही, अन्ने हाथ बटेरा आया ही कैच। इस बात का पूरा यकीन था। Hey, y'all come look at this. इन्हें इंतजार किया है बहुत। इस टाइम पर मेरे को तो ऐसा धक धक हो रहा था रे कि लगा कहानी में कोई ट्विस्ट तो नहीं है, लेकिन लो जी जनाब कोई जड़ा हौसला हौसला पैदा होया, दो कट्ठे आउट किए ने मार्करम ते क्विटजन, क्विटजन है या क्विजन है जो भी है, दो कट्ठे आउट हो गए ने ते 21 स्कोर है ते जनाब 52 गेंदा ने, या अल्लाह तेरी मेहरबानी आई था मैच जिता दे, कोई जड़ा ना हौसला पैदा हो फिर अगे भी जड़ा ना कोई कोई सुकून होगा नहीं तो इन्हों ने तो अज कम जड़ा हथ बटेरा पाकिस्तान जीतेगा इंशाल्लाह मैच, हूं ए जरा कैच उन्हें फट लिया ना चांस है, ए कैच होने वाला नहीं सी जिम्मे उन्हें फड़े उस्ताद जी, उनका मुंह किते सी हाथ किते हाथ दे विच अल्लाह तवक्कुल कैच आया, जान मार दे नजर आ रहे हैं, नहीं बॉलर जान मार रहा है आज, मारी जान मार, आज जिदों दे मैच खेडन दे आज जान मारी, आज छेवें मैच आगे लग रहा है कि पाकिस्तान टीम जान मारन दी है, बस ए नजर आया, चल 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 शहजादे, बाकी कैच यार ने हाथ बटेरा कैच बड़ा उन्हें, मैं कमाल ही कर दी है मुंह ओदा किते भी हाथ अगे आया ही हाथ दे विच आ भी फस गया गेम, जनाब दो विकटां रह गईयां ने ते इस टाइम पाकिस्तान मैच दे विच पूरे भार नाल फरीदी इत्थे दो यार्कर कर देवे ना ते डंडे पड़का के रख दे ते मैं कहना फिर मजा ही आ जावे, चल एनगीटी खड़ा के मिटी खड़ा के एनगीटी खड़ा जेड़ा भी है फील्डिंग फिर मिस करती सू, जरा ना डंडिया की लोड़ है बाबन नूं चाहिए ना डंडे जेड़े सिफारशी अपने नाल लै गए ना उन्होंने डंडे फेरे हूँ, नसदा वड़दा ही नहीं पिया है, मुहम्मद वसीम जूनियर साहब ने जनाब तुसी साडी फिटनेस दा आलम चैक करो कि पहला मैच खेडन डे है ठीक है, तो पहले मैच दे विच जनाब नूं क्रैम पैन लग पे ने, पता नहीं इन्हां नूं केड़ी रोटी खवा रहे ने उत्थे, पाकिस्तान टीम मैनेजमेंट और पीसीबी वाले यार कुछ ध्यान करो केड़ियां उन्हां नूं उत्थे डिशां खवा रहे ने विच, भावें कुछ पा पा के दई जान जिदे नाल ना ना कोई शाट वजदी है ना ना कोई भज्जिया जांदा है, अजीब गल ही है, यह जिहड़ा विकट है हारिस राउफ नूं चाहिदा सी टीम नूं लम्मिया पा देंदा, लेकिन उहदी इंतहाई घटिया ते गंदी बोलिंग ते गंदी लाइन लाइनो लेंथ की वजह तो उन्होंने इन्ना स्कोर पिया, अज फिर उन्होंने 5 ओवर दे विच तकरीबन मैनूं लगदा कोई 60-70 ठोक गया, 8-9 उधरों दी आ आउट होण लगी, आउट ही आउट ही, फरीदी फरीदी आउट कर दे, स्पिनर का लाता फास्ट बॉलर की गेंद उ स्विंग होन डी उ स्पिनर ला दिता उन्हें खच जी, समझ ही नहीं आती भी कप्तानी की, गेंद करो पैडा कर विकेट च गेंद करे, पहल हो गई सिंगल, पता नहीं पता नहीं कप्तान कप्तानी का पता ही नहीं है, खच जी ना बनिया बनाया मैच का बेड़ा गर्क कर दे है, चांस आ गया
ਲੈ ਕਰ ਲੈ ਇੱਥੇ ਬਦਲੇ ਚ ਇਹਨੇ ਸਵਾਹ ਦੇਣਾ ਉਹਨੇ ਤਾਂ ਗਲਤ ਸ਼ਾਟ ਮਾਰੀ ਤੇ ਉਹ ਆਊਟ ਹੋ ਗਿਆ ਪਿੱਛੇ ਘੁੱਗੂ ਰਹਿ ਜਾਏਗਾ ਕੱਚ ਜਿਹੀ ਨਾ ਆਏ ਤੇ ਇਹਨੇ ਪਤਾ ਨੀ ਕਦੋਂ ਕਪਤਾਨੀ ਕਰਨਾ ਸਿੱਖਣੀ ਓਦਣ ਰਿਵਰਸ ਸਵਿੰਗ ਹੋਣ ਡਈ ਸੀ ਗੇਂਦ ਤੇ ਓਦਣ ਵੀ ਇਹਨੇ ਸਪਿਨਰ ਲਾ ਤੇ ਦੋਵਾਂ ਪਾਸੇ ਤੇ ਅੱਜ ਫਿਰ ਉਹਨੇ ਇਹੀ ਚਵਲ ਮਾਰੀ ਸ਼ਹੀਨ ਅਫਰੀਦੀ ਚੰਗੀ ਪਰ ਤੂੰ ਵਸੀਮ ਜੂਨੀਅਰ ਨੂੰ ਲਾ ਲਾ ਹਰੀਸ ਰਾਫ ਨੂੰ ਲਾ ਲਾ ਉਹਨੂੰ ਕਿਹਾ ਵਿਕਟ ਚ ਮਾਰੇ ਗੇਂਦ ਵੜ ਪਹਿਲ ਉਹ ਜਿਹੜਾ ਐਡਾ ਵੱਡਾ ਸ਼ੀਨ ਵਾਨ ਲਾਇਆ ਤੂੰ ਬੰਦਾ ਪੁੱਛੇ ਉਹਦੇ ਕੋਲ ਦੋ ਗੇਂਦਾਂ ਨੇ ਜਾਂ ਉਹ ਗੇਂਦ ਮੂੰਹ ਚ ਕਰਾਉਂਦਾ ਜਾਂ ਉਹ ਪਿੱਛੇ ਲੈਂਥ ਬੋਲ ਕਰਾਉਂਦਾ ਅੱਧੀ ਵਿਕਟ ਦੇ ਵਿੱਚ ਇਹਨੇ ਅੱਜ ਪਹਿਲਾ ਵਾਰੀ ਸਪਿਨਰ ਨੂੰ ਲਾਤਾ ਇਹਨੇ ਇੰਨਾ ਹੀ ਨਹੀਂ ਪਤਾ ਕਿ ਉਹ ਸਾਹਮਣੇ ਬਹੁਮਾ ਆਇਆ ਤੂੰ ਅਗਰ ਸਪਿਨਰ ਲਾਉਣਾ ਤਾਂ ਕਮ ਅਜ਼ ਕਮ ਡੀ ਕੁੱਕ ਅਗਰ ਸਾਹਮਣੇ ਆਉਂਦਾ ਫੇਸ ਕਰਦਾ ਤਾਂ ਤੂੰ ਉਹਨੂੰ ਲਾ ਉਹਨੂੰ ਜਨਾਬ ਸੱਜਾ ਆਇਆ ਹੀ ਤਾਂ ਉਹਨੂੰ ਲਾ ਦਿੱਤਾ ਸਪਿਨ ਤੇ ਤੂੰ ਉਹਦੇ ਕੋਲ ਦੂਸਰਾ ਓਵਰ ਕਰਵਾ ਲਾ ਤੀਸਰਾ ਕਰਵਾ ਲਾ ਆਉਂਦੇ ਹੀ ਪਹਿਲਾ ਵਾਰੀ ਉਹਨੂੰ ਦੇਤਾ ਲਓ ਜੀ ਆਪ ਜਨਾਬ ਐਸੀ ਜਗ੍ਹਾ ਤੇ ਆਊਟ ਹੁੰਦਾ ਜਿੱਥੋਂ ਸਾਰਾ ਮੈਚ ਥੱਲੇ ਲੱਗ ਜਾਂਦਾ ਐਸੇ ਕੋਈ ਭੈੜੀ ਟਾਈਮ ਤੇ ਆਊਟ ਹੁੰਦਾ ਜਾ ਮੂਡ ਇਤਨਾ ਜ਼ਿਆਦਾ ਖਰਾਬ ਹੋ ਗਿਆ ਥਾ ਕਿ ਉਸ ਜੇ ਉੱਥੇ ਦੂਸਰੀ ਸਲਿਪ ਉਸ ਟਾਈਮ ਉਹਨੇ ਲਈ ਹੁੰਦੀ ਤਾਂ ਕਿੰਨਾ ਫਾਇਦਾ ਹੁੰਦਾ ਸਿੱਧਾ ਹੱਥ ਦੇ ਵਿੱਚ ਕੈਸ ਪਤਾ ਨਹੀਂ ਕਿਸ ਗੱਲ ਤੋਂ ਡਰਦਾ ਰਹਿੰਦਾ ਮੈਨੂੰ ਨਹੀਂ ਇਹਦੀ ਸਮਝ ਆਉਂਦੀ ਹੈ ਤੂੰ ਬੰਦਾ ਪੁੱਛੇ ਦੋ ਇਹ ਦੋ ਪਿੱਛੇ ਵਿਕਟਾਂ ਰਹਿ ਗਈਆਂ ਤੂੰ ਸਲਿਪ ਇੱਕ ਹੋਰ ਲਾ ਜਿਸ ਲਾਈਨ 'ਤੇ ਉਹ ਗੇਂਦ ਕਰਨ ਡਿਆ ਇੱਕ ਗੇਂਦ ਵੀ ਲੱਗ ਜਾਂਦੀ ਅਤੇ ਸਿੰਗਲ ਅਤੇ ਕੈਚ ਹੋ ਜਾਣਾ ਸੀ ਅਤੇ ਉਹੀ ਗੱਲ ਹੋਇਆ ਉਹ ਜਿਵੇਂ ਹੀ ਉਹ ਗੇਂਦ ਉਹਦੇ ਬੱਲੇ ਨੂੰ ਲੱਗੀ ਹੈ ਅਤੇ ਸੈਕਿੰਡ ਸਲਿਪ 'ਤੇ ਗਿਆ ਅਤੇ ਉੱਥੇ ਬੰਦਾ ਹੀ ਕੋਈ ਨਹੀਂ ਬਾਬਰ ਆਜ਼ਮ ਨੇ ਕਿਹਾ ਨਹੀਂ ਜੀ ਮੈਂ ਨਹੀਂ ਖੜਾ ਕਰ ਸਕਦਾ ਉੱਥੇ ਬੰਦਾ ਯਾਰ ਉਹਨੇ ਫੀਲਡਰ ਕਿੰਨਾ ਪਿੱਛੇ ਖੜਾ ਕੀਤਾ ਫੀਲਡਰ ਉੱਥੇ ਨਹੀਂ ਲੱਗਦੀ ਵੀ ਤੇ ਇੱਕ ਫੀਲਡਰ ਉੱਥੇ ਇੱਕ ਹੋਰ ਉੱਤੇ ਰੱਖ ਲਵੇ ਫੀਲਡਰ ਵੇਖ ਇੱਕ ਦੋ ਤਿੰਨ ਤਿੰਨ ਫੀਲਡਰ ਇਹਨੇ ਤਿੰਨ ਫੀਲਡਰ ਇਹਨੇ ਦਾਰੇ 'ਚ ਰੱਖੇ ਇਹਨੇ ਨੌਵਾਂ ਬੈਟਸਮੈਨ ਅੱਠ ਆਊਟ ਹੋ ਗਏ ਨੇ ਤੇ ਨੌਵਾਂ ਤੇ ਦਸਵਾਂ ਬੰਦਾ ਬੈਟਿੰਗ ਕਰਨ ਡਿਆ ਤੁਸੀਂ ਹਿਸਾਬ ਲਾਓ ਇਹਦੀ ਕਪਤਾਨੀ ਇਹ ਇਸ ਹਿਸਾਬ ਨਾਲ ਨਹੀਂ ਜਿੱਤ ਸਕਦੇ ਨਾ ਉਹਨੂੰ ਕਪਤਾਨੀ ਨਾ ਉਹਨੂੰ ਕਪਤਾਨੀ ਦਾ ਇਹ ਵੇ ਗੇਂਦ ਕਿੰਨਾ ਗੇਂਦ ਫਿਰਨ ਡਿਆ ਉਹ ਲਾਈਨ 'ਚ ਵੜ ਗੇਂਦ ਉੱਧਰ ਸੁੱਟ ਪਰਲੇ ਪਾਸੇ ਸੁੱਟੇਗਾ ਤਾਂ ਵਿਕਟ ਵਿੱਚ ਆਏਗਾ ਰਿਵਰਸ ਹੋ ਕੇ ਉੱਨੀ ਸਕੋਰ ਇਹਨਾਂ ਨੇ ਇੱਥੇ ਵੜ ਕਰ ਗੇਂਦ ਉੱਨੀ ਸਕੋਰ ਐਕਸਟਰਾ ਦੇ ਦਿੱਤੇ ਨੇ 270 ਕੀਤਾ ਵਿੱਚੋਂ 19 ਸਕੋਰ ਐਕਸਟਰਾ ਦੇ ਦਿੱਤੇ ਨੇ ਨੌਵਾਂ ਦਸਵਾਂ ਬੈਟਸਮੈਨ ਬੈਟਿੰਗ ਕਰਨ ਡਿਆ ਹੈ ਅਤੇ ਜਨਾਬ ਹਈਏ ਵੀ ਚੌਧਰੀ ਸਾਹਿਬ ਨੇ ਚਾਰ ਫੀਲਡਰ ਅੰਦਰ ਰੱਖੇ ਨੇ ਬਾਕੀ ਸਾਰੀ ਫੀਲਡਿੰਗ ਬਾਹਰ ਦਿੱਤੀ ਕਿ ਤੁਸੀਂ ਆਰਾਮ ਨਾਲ ਸਿੰਗਲ ਬਣਾਓ ਉਹਨਾਂ ਨੂੰ ਵੜ ਤੇਰੇ ਕੋਲ ਯਾਰ ਚਾਂਸ ਇਹ ਹੀ ਹੈ ਨਾ ਕਿ ਫੀਲਡਰ ਅਗਰ ਉੱਤੇ ਲਵੇਗਾ ਤਾਂ ਉਹ ਇੱਡ ਮਾਰਨਗੇ ਤਾਂ ਫਿਰ ਚਾਂਸ ਬਣੇਗਾ ਨਾ ਇੰਜ ਤਾਂ ਨਹੀਂ ਹੈ ਕਿ ਫੀਲਡਰ ਬਾਹਰ ਰੱਖੀ ਰੱਖੇ ਅਤੇ ਚਾਰ ਫੀਲਡਰ ਉੱਤੇ ਉਹ ਗੇਂਦ ਪੈਡ ਨੂੰ ਵੀ ਵੱਜਦੀ ਅਤੇ ਸਿੰਗਲ ਹੋ ਜਾਂਦੀ ਬੱਲੇ ਨਾਲ ਤਾਂ ਉਹਨਾਂ ਨੇ ਸਿਰਫ ਉਸਾਮਾ ਮੀਰ ਦੇ ਓਵਰ ਦੇ ਵਿੱਚ ਉਹਨਾਂ ਨੇ ਤਿੰਨ ਸਕੋਰ ਲਿਆ ਕਿ ਚਾਰ ਬੱਲੇ ਨਾਲ ਬਾਕੀ ਸਾਰਾ ਸਕੋਰ ਜਨਾਬ ਪੈਡਾਂ 'ਤੇ ਵੱਜ ਵੱਜ ਕੇ ਉਹਨਾਂ ਨੇ ਲੈ ਲਿਆ ਜਾਂ ਇਹਨਾਂ ਨੇ ਤਿੰਨ ਵਾਈਟਾਂ ਕਰਤੀਆਂ ਬਸ ਸਾਹਮਣੇ ਦੁਆ ਕਰੋ ਇੱਥੇ ਹੀ ਹੱਥ ਚੁੱਕ ਲਵੋ ਚੱਲ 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 ਸ਼ਹਿਜ਼ਾਦਿਆ ਓਏ ਹਲਾਲ ਕਰ ਦੇ ਅੱਜ ਹਲਾਲ ਕਰ ਦੇ ਬਗੈਰਤ ਰਲੇ ਨੇ ਨਾਲ ਉਹਨੂੰ ਪੁੱਛਣ ਡਿਆ ਉਹਨੇ ਤੈਨੂੰ ਦੱਸਣਾ ਵੇ ਕਿ ਲੱਗੀ ਹੈ ਕਿ ਨਹੀਂ ਲੱਗੀ ਬੈਟਸਮੈਨ ਕੀਪਰ ਨੂੰ ਕਹਿ ਰਿਹਾ
ਕੀਪਰ ਨੂੰ ਪਤਾ ਨਹੀਂ ਲੱਗਾ ਕੀਪਰ ਉੱਥੇ ਰੋਲਾ ਪਾ ਦੇ ਕੀਪਰ ਵੀ ਢਿੱਲਾ ਹੀ ਹੈ ਨਾ ਸਾਡਾ ਤੇਰਾ ਕੰਮ ਸੀ ਗੇਂਦ ਫੜ ਕੇ ਉੱਚੀ ਉੱਚੀ ਰੋਲਾ ਪਾ ਦਿੰਦਾ ਇੱਥੇ ਇੰਡੀਆ ਵਾਲਾ ਹੁੰਦਾ ਨਾ ਆਸਟ੍ਰੇਲੀਆ ਖੱਪ ਪਾ ਲੈਣੀ ਸੀ ਚੱਲ ਚੱਲ ਲੱਠ ਕੋਈ ਗੱਲ ਨੀ ਆਖਰੀ ਆਊਟ ਦਿੱਤਾ ਹੁੰਦਾ ਤੇ ਆਊਟ ਸੀ ਜੇ ਉਹਨੇ ਆਊਟ ਨਹੀਂ ਦਿੱਤਾ ਤੇ ਫਿਰ ਨੀ ਨਾ ਹੋਣਾ ਅੰਪਾਇਰ ਦਾ ਆਊਟ ਬਣਦਾ ਸੀ ਕੋਈ ਪਤਾ ਨੀ ਲੱਗਦਾ ਇੱਕ ਵਾਰੀ ਇਹਨਾਂ ਨੇ ਡੇਵਿਡ ਵਾਰਨਰ ਨੂੰ ਇੱਕ ਵਾਰੀ ਸੱਤਵੀਂ ਵਿਕਟ ਤੇ ਗੇਂਦ ਵੱਜਣ ਡਿਆ ਤੇ ਆਊਟ ਦੇ ਦਿੱਤਾ ਸੀ ਧੱਕੇ ਨਾਲ ਵਿੱਚ ਕਰਕੇ ਤੇ ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਅੰਪਾਇਰ ਜਿਹੜੇ ਹਾਰਿਸ ਰਊਫ ਚੱਲ ਦਿਲ ਦੀ ਧੜਕਣ ਬੜੀ ਤੇਜ਼ ਹੋ ਰਹੀ ਬਹਾਦਰ ਆਊਟ ਚੱਲ ਮਾਰ ਵਿੱਚ ਵਿੱਚ ਮਾਰੀ ਤੇਰੀ ਮਿਹਰਬਾਨੀ ਵਿੱਚ ਉਹ ਬਗੈਰ ਤੇ ਬੱਚਿਆ ਤੂੰ ਆਊਟ ਵੇ ਜਿਹੜਾ ਬਾਹਰ ਕੱਢ ਦਿੱਤਾ ਗੇਂਦ ਕਿਹੜਾ ਬੰਦਾ ਪੁੱਛੇ ਆਊਟ ਹੋਣਾ ਜਿਆਦੀ ਕਰਦੇ ਪਏ ਨੇ ਬਗੈਰਤ ਨਾ ਹੁਣ ਤੇ ਜੁਰਮਾਨਾ ਪੱਕਾ ਹੈ ਵਿਕਟ ਨਜ਼ਰ ਆਉਣ ਦੀ ਉਹਨੇ ਪਤਾ ਨੀ ਕਿਉਂ ਨੀ ਆਊਟ ਦਿੱਤਾ ਕੋਈ ਬਗੈਰਤ ਹੈਗਾ ਸੀ ਬੜਾ ਵੱਡਾ ਚੱਲ ਵਸੀਮ ਤੂੰ ਕੋਈ ਜਾਦੂ ਕਰ ਦੇ ਵਸੀਮ ਕੋਈ ਜਾਦੂ ਕਰ ਦੇ ਫਰੀਜੀ ਦਾ ਹੈ ਓਵਰ ਮੇਰਾ ਖਿਆਲ ਹੈ ਚੱਲ ਚੱਲ ਮਾਰ ਵਿੱਚ ਓ ਯਾਰ ਕੀ ਬਗੈਰਤੀ ਕਰ ਰਿਹਾ ਯਾਰ ਹੈ ਬੰਦਾ ਸੱਤਵੀਂ ਜਗ੍ਹਾ ਤੇ ਗੇਂਦ ਨੇ ਤਿੰਨ ਵਾਈਟਾਂ ਸੁੱਟ ਦਿੱਤੀਆਂ ਆ ਕੇ ਆਊਟ ਦੇਣਾ ਚਾਹੀਦਾ ਸੀ ਏਡਾ ਕੋਈ ਬਗੈਰਤ ਅੰਪਾਇਰ ਹੈਗਾ ਇੱਥੇ ਵੜ ਇੱਥੇ ਗੇਂਦ ਕਰਾ ਵਿੱਚ ਕਰਾ ਵਿਕਟਾਂ ਚ ਕਰਾ ਗਿਰੇਬਾਨ ਫੜ ਲੈਣਾ ਸੀ ਵੀ ਇਹ ਆਊਟ ਨੀ ਦੇਣਾ ਤੇ ਤੂੰ ਕਿਹੜਾ ਆਊਟ ਦੇਣਾ ਏਡਾ ਵੱਡਾ ਮੈਚ ਹੈਗਾ ਵੇ ਸਿੱਧੀ ਗੇਂਦ ਗੇਂਦ ਅਗਰ ਵਿਕਟ ਤੋਂ ਬਾਹਰ ਹੋਵੇ ਤੇ ਚੱਲ ਤੂੰ ਨਾ ਦੇ ਜਦੋਂ ਤੈਨੂੰ ਪਤਾ ਲੱਗ ਰਿਹਾ ਕਿ ਗੇਂਦ ਵਿਕਟ ਨੂੰ ਕਲੰਪ ਕਰ ਰਿਹਾ ਬੋਲ ਵੱਜ ਰਿਹਾ ਤੇ ਤੂੰ ਆਊਟ ਦੇ ਫੇਵਰ ਤੂੰ ਬੋਲਰ ਦੀ ਕਰ ਤੂੰ ਬੈਟਸਮੈਨ ਦੇ ਵੜ ਗਿਆ ਉਹਦੇ ਵਿੱਚ
गेंद उस टाइम ते किन्ना बार किता सु गेंद तू विकेट च कर जिथे चांस होवे चल चल यार्कर मार दे एक वर्ल्ड कप आला यार्कर ਅੰਪਾਇਰ ਨੇ ਮੈਚ ਰਵਾ ਦਿੱਤਾ ਜਿੱਤਿਆ ਮੈਚ ਰਵਾ ਦੇ ਪੱਕਾ ਆਊਟ ਹੈਗਾ ਪੱਕਾ ਆਊਟ ਖਾ ਗਿਆ ਮੈਚ ਤੇ ਆਪਾਂ ਜਿੱਤ ਗਏ ਮੈਚ ਜਿਹੜਾ ਨਾ ਇਸ ਤਰ੍ਹਾਂ ਜਿੱਤ ਗਏ ਅੰਪਾਇਰ ਨੇ ਨਹੀਂ ਦਿੱਤਾ ਵੀ ਉਹਦੀ ਲੈਗ ਸਟੰਪ ਨਜ਼ਰ ਆ ਰਹੀ ਹੈ ਤੂੰ ਪਤਾ ਨਹੀਂ ਕਿਸ ਚੱਕਰ ਚ ਆਊਟ ਨਹੀਂ ਦੇ ਰਿਹਾ ਚੱਲ ਡੰਡੇ ਪੁੱਟ ਯਾਰ ਗੇਂਦ ਹੀ ਵਰਤਾ ਨਹੀਂ ਵਿਕਟ ਚ ਹੀ ਨਹੀਂ ਕਰਨ ਡਿਆ ਗੇਂਦ ਨੂੰ ਪਤਾ ਨਹੀਂ ਕੀ ਬਿਮਾਰੀ ਹੈ ਸਕੋਰ ਬਣ ਗਿਆ ਉਹ ਪਿੱਛੇ ਕੀ ਰਹਿ ਗਿਆ ਸਕੋਰ ਗੇਂਦ ਤੇ ਇੱਕ ਹੀ ਸਾਨੂੰ ਚਾਹੀਦੀ ਜਿਹੜੀ ਡੰਡਿਆਂ 'ਚ ਵੱਜ ਗਈ ਬਸ ਹਾਂ ਜਾਂ ਕੈਚ ਹੋ ਜਾ ਇਹੀ ਜੇ ਇਹਨਾਂ ਨੇ 50 ਓਵਰ ਪੂਰੇ ਖੇਡੇ ਹੁੰਦੇ ਤੇ 300 ਸਕੋਰ ਹੁੰਦਾ ਓਏ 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 महाराज इन अगे गेंद मिलिया छिका पा देना इन गेंद लबा ना इन्हें नहीं माफी देनी यही हूं बंदा फास्ट बोलर की गेंद बल्ले नहीं सी लगन डई ਚੱਲ ਲਾਨਤ ਹੈ ਬਈ ਇਹ ਬਾਬਰ ਆਜ਼ਮ ਦੀ ਕਪਤਾਨੀ ਹੈ ਇੰਤਹਾਈ ਬਗੈਰਤ ਕਪਤਾਨ ਇੰਤਹਾਈ ਬਗੈਰਤ ਪਤਾ ਹੀ ਨਹੀਂ ਹੈ ਉਹਨੂੰ ਕਪਤਾਨੀ ਕੀ ਹੁੰਦੀ ਕਿਆ ਬੋਲਨੇ ਕਾ ਪਾਕਿਸਤਾਨ ਬੋਲਾ ਨਿਕਲ ਪਹਿਲੀ ਫੁਰਸਤ ਮੇ ਨਿਕਲ ਉਹ ਨਹੀਂ ਨਵਾਜ਼ ਇੰਨੇ ਜੋਗੀ ਉਹਦੀ ਇੱਕ ਲਾਈਨ ਤੇ ਉਹ ਗੇਂਦ ਨਹੀਂ ਕਰ ਸਕਦਾ ਨਹੀਂ ਕਰ ਸਕਦਾ ਉਹ ਜਨਾਬ ਉਤੋਂ ਲੈਗ ਸਟੰਪ ਤੋਂ ਅੰਦਰ ਲੈ ਕੇ ਫੀਲਡਰ ਤੇ ਗੇਂਦ ਨੂੰ ਲੈਗ ਸਟੰਪ ਤੇ ਦੇਤੀ ਆਮ ਨਾਲ ਚੌਕਾ ਮਾਰ ਦਿੱਤਾ ਹੁਣ ਉਹਦੇ ਤੇ ਚਿਕਨ ਡੇ ਆ ਬਗੈਰਤ ਨਾ ਹੋਏ ਤੇ ਫਾਸਟ ਬੋਲਰ ਦਾ ਉਹਦੇ ਕੋ ਗੇਂਦ ਲੱਗਦੀ ਨਹੀਂ ਪਈ ਤੇ ਬੱਚੇ ਨੇ ਇਹਨੇ ਆਊਟ ਨਹੀਂ ਦਿੱਤਾ ਉਹ ਤੇ ਪੈਸ ਜਿੱਤ ਗਿਆ ਸੀ ਅਸੀਂ ਉਹ ਯਾਰ ਜਿੱਤ ਗਿਆ ਜੋ ਵੀ ਹੈ ਉਹਨੇ ਨਹੀਂ ਆਊਟ ਦਿੱਤਾ ਨਾ ਪੋਜੀਸ਼ਨ ਹੀ ਨਹੀਂ ਸੀ ਆਣੀ ਜੇ ਆਊਟ ਹੋਇਆ ਮੈਂ ਯਾਰ ਉਹਨੇ ਆਊਟ ਨਹੀਂ ਦਿੱਤਾ ਉਹ ਤੇ ਬੋਲਰ ਤੇ ਸਹੀ ਲਾਇਆ ਉਹਦੇ ਕੋ ਕੱਲ ਰੋਲਾ ਪਾਈ ਜਾ ਰਹੇ ਨਾ ਓਵਰ ਦੇ ਪਹਿਲੇ ਉਸਾਮਾ ਮੀਨੂੰ ਗਲਤ ਓਵਰ ਦਿੱਤਾ ਸੂ ਉੱਥੇ 4-5 ਸਕੋਰ ਬਣਵਾ ਦਿੱਤਾ ਇਹ ਉਹਨੇ ਆਇਆ ਪਹਿਲਾ ਗੇਂਦ ਉਹਨੇ ਜਨਾਬ ਉਸ ਟਾਈਮ ਤੇ ਕੀਤਾ ਉਹਨੇ ਆਰਾਮ ਨਾਲ ਸਿੰਗਲ ਕਰ ਲਈ ਦੂਸਰਾ ਗੇਂਦ ਉਹਨੂੰ ਲੈਗ ਸਟੰਪ ਤੇ ਦਿੱਤਾ ਸੂ ਫੀਲਡਰ ਉੱਤੇ ਲਿਆ ਜਾਂ ਤਾਂ ਫੀਲਡਰ ਉੱਥੇ ਪਿੱਛੇ ਲੈ ਲਾ ਇੱਕ ਬਗੈਰਤੀ ਜਾਣ ਦੀ ਕਰਕੇ ਤੇ ਦਹਾ ਹੋ ਚੱਲਿਆ ਸਪਿਨਰ ਦਾ ਤੋਕ ਹੀ ਨਹੀਂ ਬੰਦਾ ਲਾਨਾ ਤੇ ਵਈ ਤੱਥੇ ਓਏ ਜਿੱਤਿਆ ਮੈਂ ਯੁਵਾ ਕੇ ਰੱਖ ਦਿੱਤਾ ਇਹਨੇ ਘਟਿਆ ਤਰੀਨ ਕਪਤਾਨ ਇੰਤਹਾਈ ਘਟਿਆ ਤਰੀਨ ਇਹਨੂੰ ਪਤਾ ਹੀ ਨਹੀਂ ਹੈ ਨਾ ਇਹਨੂੰ ਫੀਲਡਿੰਗ ਕਰਵਾਉਣੀ ਆਉਂਦੀ ਹੈ ਨਾ ਇਹਨੂੰ ਆਪਣੀ ਬੈਟਿੰਗ ਦਾ ਪਤਾ ਹੈ ਜਿੱਥੇ ਤੇ ਸਕੋਰਾਂ ਦੀ ਜ਼ਰੂਰਤ ਹੁੰਦਾ ਉੱਥੇ ਅੱਧੀ ਵਿਕਟ 'ਚ ਗੇਂਦ ਕਰਾਉਣ ਡੇ ਆ ਲਾਨਾ ਤੇ ਤੇਰੀ ਬੋਲਿੰਗ ਦੇ ਬਗੈਰ ਤਾਂ ਫੀਲਡਰ ਤੂੰ ਦਾਇਰੇ 'ਚ ਲੈ ਕੇ ਤੇ ਤੂੰ ਗੇਂਦ ਲੈਗ ਸਟੰਪ ਤੇ ਕਰਾਉਣ ਡੇ ਆ ਪਿੱਛੇ ਅੱਧੀ ਵਿਕਟ ਤੇ ਮਾਰਨ ਡੇ ਆ ਉਹਨੂੰ ਦਫਾਓ ਮਿਡ ਆਫ ਮਿਡ ਆਨ ਤੂੰ ਪਿੱਛੇ ਗੇਂਦ ਮਾਰ ਛੱਕਾ ਮਾਰਨ ਜਾਏ ਤਾਂ ਠੀਕ ਹੈ ਉਹਨੂੰ ਲੈਗ ਸਟੰਪ ਤੇ ਫੀਲਡਰ ਅੱਗੇ ਲੈ ਕੇ ਤੇ ਗੇਂਦ ਪਿੱਛੇ ਕਰ ਦਿੱਤਾ ਲੈ ਮੈਨੂੰ ਆਰਾਮ ਨਾਲ ਚੌਕਾ ਮਾਰ ਲੈ ਲਾਂਤੀ ਨਾ ਹੁੰਦੇ ਜਾਣਦੇ ਬੰਦ ਕਰ ਯਾਰ ਉਹ ਤੈਨੂੰ ਡੰਗਰਾ ਹੀ ਆ ਇੰਨੀ ਦੇਰ ਹੋ ਗਈ ਤੈਨੂੰ ਖੇਡਦੇ ਇਸ ਨਵਾਜ਼ ਨੂੰ ਉਹ ਯਾਰ ਮਿਡ ਆਫ ਤੇ ਮਿਡ ਆਨ ਪਿੱਛੇ ਲਈ ਸੁਣਾ ਤੇ ਮੂੰਹ ਚ ਗੇਂਦ ਵੜ ਉਹਨੂੰ ਕਰ ਛਿੱਕਾ ਮਾਰੇ ਛਿੱਕਾ ਮਾਰਨ ਜਾਏਗਾ ਚਾਂਸ ਲਵੇਗਾ ਤੇ ਕੈਚ ਵੀ ਹੋ ਸਕਦਾ ਉਹਦਾ ਪੂਰਾ ਹਿੱਟ ਵੱਜਾ ਤੇ 6 ਹੋ ਜਾਂਦਾ ਨਾ ਵੱਜਦਾ ਤੇ ਆਊਟ ਤੇ ਚਾਂਸ ਹੈ ਸੀ ਇਹ ਕੀ ਗੇਂਦ ਕਰਾਈ ਲੱਤ ਦੇ ਉੱਤੇ ਅੱਧੀ ਵਿਕਟ ਤੇ ਗੇਂਦ ਕਰਾ ਦਿੱਤੀ ਸੂ ਤੇ ਫੀਲਡਰ ਉੱਤੇ ਰੱਖਿਆ ਉਹਨੇ ਇੰਜ ਉਹਨੇ ਸਿਰਫ ਆਰਾਮ ਨਾਲ ਇੰਜ ਕਰਕੇ ਚੌਕਾ ਬਣਾ ਲਿਆ
ਤੇ ਬਾਬਰ ਆਜ਼ਮ ਸਾਹਿਬ ਇਸੇ ਗੇਂਦ ਦੇ ਉੱਤੇ ਕੀਪਰ ਨੂੰ ਆਪ ਕੈਚ ਫੜਾ ਕੇ ਕੱਚ ਲੈ ਜਾਂਦੇ। ਡੁੱਬ ਕੇ ਮਰ ਜਾਣਾ ਚਾਹੀਦਾ ਇਸ ਟੀਮ ਨੂੰ ਤੇ ਜ਼ਲੀਲ ਇਹਨਾਂ ਨੇ ਇੰਤਹਾ ਜ਼ਲੀਲ ਕਰਵਾ ਦਿੱਤਾ, ਸਾਰੇ ਕਾਰੋਬਾਰ ਦਾ ਵੀ ਪੱਠਾ ਵਾ ਕੇ ਰੱਖ ਦਿੱਤਾ ਜੇ, ਤੇ ਬਗੈਰਤੀ ਦੀ ਵੀ ਇਹਨਾਂ ਨੇ ਇੰਤਹਾ ਕਰ ਦਿੱਤੀ ਇਸ ਵਰਲਡ ਕੱਪ ਦੇ ਵਿੱਚ। ਬਾਬਰ ਆਜ਼ਮ ਸਾਹਿਬ ਨੂੰ ਬੜੀਆਂ ਮੁਬਾਰਕਾਂ ਹੋਣ ਜਨਾਬ, ਜਿਹਨੇ ਆਪਣੀ ਮਰਜ਼ੀ ਨਾਲ ਟੀਮ ਬਣਾਈ, ਆਪਣੀ ਮਰਜ਼ੀ ਨਾਲ ਸਿਲੈਕਸ਼ਨ ਕੀਤੀ, ਆਪਣੀ ਮਰਜ਼ੀ ਦੇ ਨਾਲ ਆਪਣੇ ਪਲੇਅਰ ਲੈ ਕੇ ਗਿਆ, ਪਰਚੀ ਵਾਲੇ ਪਲੇਅਰ ਸਾਰੇ ਲੈ ਕੇ ਚਲਾ ਗਿਆ। ਇਮਾਮ ਉਲ ਹੱਕ ਜਾਨ ਦਾ ਗੰਦਾ ਤਰੀਨ ਬੈਟਸਮੈਨ, ਜਿਹਨੂੰ ਸਵਾਏ ਸਿਰਫ ਗਲਾਂਸ ਖੇਡ ਆਉਂਦਾ, ਬਸ ਇੱਥੋਂ ਇੰਜ ਕਰ ਲਿਆ ਤੇ ਇੱਥੋਂ ਇੰਜ ਕਰ ਲਿਆ, ਉਹ ਦਾਇਰੇ ਦੇ ਵਿੱਚ ਕੌਣ ਇੰਜ ਖੇਡਦਾ ਯਾਰ। ਅੱਜ ਵੀ 11ਵੀਂ 12ਵੀਂ ਸਲਿੱਪ ਤੇ ਬੰਦਾ ਖਲੋਤਾ ਠੀਕ ਹੈ, ਤੇ ਉਹਨੇ ਗੇਂਦ ਬਾਹਰ ਕਰਾਈ ਤੇ ਇੰਜ ਕਰਕੇ ਉਹਨੂੰ ਸਲਿੱਪ ਦੇ ਉੱਤੋਂ ਜਨਾਬ ਆਰਾਮ ਨਾਲ ਕੈਚਿੰਗ ਪ੍ਰੈਕਟਿਸ ਤੇ ਆਊਟ ਹੋ ਗਿਆ। ਲਾਹਨਤ ਹੀ ਯਾਰ ਇਹਨਾਂ ਦੇ ਉੱਤੇ। ਇਮਾਮ ਉਲ ਹੱਕ ਪਰਚੀ, ਸਭ ਤੋਂ ਵੱਡੀ ਪਰਚੀ, ਕਦੀ ਵੱਡੇ ਮੈਚ ਸਕੋਰ ਨਹੀਂ ਕੀਤਾ, ਪੂਰਾ ਵਰਲਡ ਕੱਪ ਗੰਦਾ ਖੇਡਿਆ, ਨਾ ਉਹਦੇ ਕੋਲ ਪੁੱਲ ਵੱਜਦਾ, ਨਾ ਉਹਦੇ ਕੋਲ ਹੁੱਕ ਵੱਜਦਾ ਠੀਕ ਹੋ ਗਿਆ, ਨਾ ਉਹਦੇ ਕੋਲ ਕਵਰ ਡਰਾਈਵ ਵੱਜਦਾ, ਨਾ ਉਹਦੇ ਕੋਲ ਕੱਟ ਵੱਜਦਾ, ਪਤਾ ਨਹੀਂ ਕਿਹੜਾ ਬੈਟਸਮੈਨ ਹੈ। ਰੌਫ ਦੇ 10 ਹੋ ਗਏ ਸੀ, ਵਸੀਮ ਦੇ 10, ਸ਼ਾਹੀਨ ਅਫਰੀਦੀ ਦੇ 10, ਨਵਾਜ਼, ਉਸਾਮਾ, ਨਵਾਜ਼ ਦਾ 7ਵਾਂ ਵਾਰੀ, ਉਸਾਮਾ ਦਾ ਨਹੀਂ ਉਹਨਾਂ ਨੇ ਲਾਇਆ, ਉਹਨਾਂ ਨੇ ਨਵਾਜ਼ ਨੂੰ ਲਾਇਆ ਤਦ ਲਾਇਆ। ਨਹੀਂ ਯਾਰ ਸਾਡੇ ਬੈਟਸਮੈਨ ਕੀ ਕਰਨ ਡੇ ਨੇ, ਇਮਾਮ ਉਲ ਹੱਕ ਨੇ ਕੀ ਕੀਤਾ, ਬਾਬਰ ਆਜ਼ਮ ਨੇ ਪੂਰੇ ਮੈਚ 'ਚ ਕੀ ਕੀਤਾ, ਜਿੱਥੇ ਸਕੋਰ ਸਾਨੂੰ ਸਾਡੇ ਬੈਟਸਮੈਨ ਜਦੋਂ ਸੈੱਟ ਹੋ ਜਾਂਦੇ ਨੇ, ਜਿੱਥੇ ਜਨਾਬ ਸਕੋਰ ਕਰਨ ਦੀ ਵਾਰੀ ਆਉਂਦੀ, ਉੱਥੇ ਜਨਾਬ ਆਊਟ ਹੋ ਜਾਂਦੇ ਨੇ। ਉਹ ਅੱਜ ਵੀ ਜਨਾਬ 240 ਸਕੋਰ ਸੀ 42 ਓਵਰਾਂ 'ਚ, ਅਗਰ 8 ਓਵਰ ਆਰਾਮ ਨਾਲ ਖੇਡਦੇ ਤਾਂ 300 ਬਣਦਾ ਸੀ। ਸ਼ਾਹੀਨ ਅਫਰੀਦੀ ਸਾਹਿਬ ਆਏ ਨੇ, ਉਹਨਾਂ ਨੇ ਟੁੱਲਾ ਮਾਰਿਆ, ਉਹਨਾਂ ਨੇ ਕੈਚ ਫੜਾ ਦਿੱਤਾ, ਇਹ ਵੀ ਤਾਂ ਆ ਕੇ ਸਿੰਗਲਾਂ ਡਬਲਾਂ ਨਾਲ ਖੇਡ ਕੇ ਉਹਨਾਂ ਨੇ ਨਹੀਂ ਮੈਚ ਜਿਤਾਇਆ, ਉਹਨਾਂ ਨੇ ਮਾਰੀ ਕੋਈ ਸ਼ਾਟ, ਗਲਤ ਬੋਲਿੰਗ ਲਈ ਤੇ ਸਾਡੇ ਬੈਟਸਮੈਨ ਜਨਾਬ ਹਜੇ 8 ਓਵਰ ਪਏ ਨੇ ਤੇ ਮੂੰਹ ਚੁੱਕ ਕੇ ਆਇਆ ਜਨਾਬ ਸ਼ਾਹੀਨ ਅਫਰੀਦੀ ਸਾਹਿਬ ਆਏ ਨੇ, ਜਿਵੇਂ ਉਹ ਜਨਾਬ PSL ਦਾ ਮੈਚ ਖੇਡਣ ਨੇ 20 ਓਵਰਾਂ ਦਾ, ਉਹ 8 ਓਵਰ ਪਏ ਨੇ, ਤੇਰੀ ਵਾਰੀ ਆ ਗਈ ਹੈ ਤੇ ਭੈਣ ਆਰਾਮ ਨਾਲ ਖੇਡ ਲੈ, 30 ਓਵਰਾਂ ਤੱਕ ਬੈਟਿੰਗ ਕਰ। ਨਵਾਜ਼ ਸਾਹਿਬ ਆਏ ਨੇ, ਉਹਨਾਂ ਨੇ ਚੁੱਕ ਕੇ ਮੂੰਹ ਚੁੱਕਿਆ ਤੇ ਉਹਨਾਂ ਨੇ ਫੜਾ ਦਿੱਤੀ, ਸ਼ਾਹੀਨ ਅਫਰੀਦੀ ਨੇ ਗਲਤ ਛਾੜ ਮਾਰੀ, ਨਵਾਜ਼ ਨੇ ਉਸ ਤੋਂ ਬਾਅਦ ਇਫਤਖਾਰ ਨੇ ਵੀ ਗਲਤ ਛਾੜ ਮਾਰੀ, ਮੁਹੰਮਦ ਰਿਜ਼ਵਾਨ ਸਾਹਿਬ ਨੇ ਮਾਸ਼ਾਅੱਲਾ ਉਹ ਵੀ ਇੰਤਹਾਈ ਜਿਹੜਾ ਹੈ ਨਾ ਘਟੀਆ ਕਿਸਮ ਦੀ ਛਾੜ ਮਾਰ ਕੇ ਆਊਟ ਹੁੰਦਾ, ਜਦੋਂ ਵੀ ਆਊਟ ਹੁੰਦਾ ਹੈ ਨਾ ਉਹ ਟੀਮ ਨੂੰ ਲੈ ਕੇ ਹੀ ਬਹਿ ਜਾਂਦਾ, ਐਸੀ ਜਗ੍ਹਾ 'ਤੇ ਆਊਟ ਹੋ ਕੇ ਜਾਏਗਾ ਜਿੱਥੋਂ ਟੀਮ ਹੀ ਥੱਲੇ ਲੱਗ ਜਾਵੇ। ਉਹਦਾ ਜਨਾਬ ਬਾਉਂਸਰ ਦੇ ਆਊਟ, ਮੁਹੰਮਦ ਰਿਜ਼ਵਾਨ ਸਾਹਿਬ, ਰੇਸ਼ ਸ਼ਮਸੀ ਨੂੰ ਜਨਾਬ ਮੈਨ ਆਫ ਦੀ ਮੈਚ ਮਿਲ ਗਿਆ, ਉਹਨੇ 4 ਆਊਟ ਕਰ ਦਿੱਤੇ। ਸਾਡੀ ਜਨਾਬ ਇਹੀ ਕਮਜ਼ੋਰੀ ਹੈ, ਸਾਡੇ ਕੋਲ ਰਿਸ ਸਪਿਨਰ ਨਹੀਂ ਖੇਡਿਆ ਜਾਂਦਾ, ਸਾਡੇ ਕੋਲ ਲੈਗ ਸਪਿਨਰ ਨਹੀਂ ਖੇਡਿਆ ਜਾਂਦਾ, ਸਾਡੇ ਕੋਲ ਆਫ ਸਪਿਨਰ ਨਹੀਂ ਖੇਡਿਆ ਜਾਂਦਾ। ਅਸੀਂ ਜੀ ਏਸ਼ੀਆ ਦੇ ਟੋਪ ਪਲੇਅਰ ਹਾਂ ਜੀ, ਬਾਬਰ ਆਜ਼ਮ ਸਾਹਿਬ ਜੀ ਟੋਪ ਪਲੇਅਰ ਨੇ ਜੀ, ਮੁਹੰਮਦ ਰਿਜ਼ਵਾਨ ਸਾਹਿਬ ਟੋਪ ਪਲੇਅਰ ਨੇ, ਉਸ ਤੋਂ ਬਾਅਦ ਇਫਤਖਾਰ ਅਹਿਮਦ ਸਾਹਿਬ ਜਨਾਬ ਟੋਪ ਪਲੇਅਰ ਨੇ। ਇਹਨਾਂ ਕੋਲ ਸਪਿਨਰ ਰੀਡ ਹੀ ਨਹੀਂ ਹੁੰਦਾ, ਇਹਨਾਂ ਕੋਲ ਸਪਿਨਰ ਲੈਗ ਸਪਿਨਰ ਦੀ ਗੁਗਲੀ, ਮੈਂ ਜਿਹੜਾ ਨਾ ਬਾਬਰ ਆਜ਼ਮ ਨੂੰ ਕਈ ਦਫ਼ਾ ਵੇਖਿਆ, ਬਾਬਰ ਆਜ਼ਮ ਕੋਲ ਲੈਗ ਸਪਿਨਰ ਦੀ ਗੁਗਲੀ ਰੀਡ ਨਹੀਂ ਹੁੰਦੀ, ਅਕਸਰ ਉਹਦੇ 'ਤੇ ਆਊਟ ਹੁੰਦਾ। ਉਸ ਤੋਂ ਬਾਅਦ ਜਨਾਬ ਰਿਸ ਸਪਿਨਰ ਆ ਗਿਆ ਇਹਨਾਂ ਦੇ ਖਿਲਾਫ, ਅਫਗਾਨਿਸਤਾਨ ਦੇ ਖਿਲਾਫ ਉਹਨਾਂ ਨੇ 18 ਸਾਲ ਦਾ ਮੁੰਡਾ ਲਾ ਦਿੱਤਾ, ਉਹ 4 ਆਊਟ ਕਰ ਗਿਆ ਇਹਨਾਂ ਕੋਲ, ਉਹ ਨਹੀਂ ਖੇਡਿਆ ਗਿਆ ਇਹਨਾਂ ਕੋਲ। ਉਸ ਮੈਚ 'ਚ ਬਾਬਰ ਆਜ਼ਮ ਨੇ ਛਿੱਕੇ ਵਾਲੀ ਗੇਂਦ ਅਤੇ ਚੋਕੇ ਵਾਲੀ ਗੇਂਦ ਅਤੇ ਸਿੱਧਾ ਗੇਂਦ ਹੱਥ 'ਚ ਮਾਰ ਕੇ ਫੜਾ ਦਿੱਤਾ। ਹਰ ਮੈਚ ਗਲਤ ਟਾਈਮ 'ਤੇ ਗਲਤ ਆਊਟ, ਹਰ ਮੈਚ 'ਚ ਗਲਤ ਜਗ੍ਹਾ 'ਤੇ ਗਲਤ ਆਊਟ, ਆਪਣੀ ਗੰਦੀ ਸ਼ਾਟਾਂ ਦੀ ਵਜ੍ਹਾ ਤੋਂ ਆਊਟ ਹੋ ਜਾਣੇ ਆ। ਕਿਸੇ ਦੀ ਵੀ ਮੈਚ ਪੂਰੇ ਮੈਚਾਂ ਦੇ ਵਿੱਚ ਕੋਈ ਅੱਛੀ ਜਿਹੜੀ ਹੈ ਨਾ, ਬੰਦਾ ਕਹੇ ਨਾ ਕਿ ਕੋਈ ਆਊਟ ਹੋਇਆ, ਬੰਦਾ ਆਊਟ ਆਊਟ ਕੋਈ ਨਹੀਂ ਹੋਏ, ਇਹ ਆਪਣੀਆਂ ਗਲਤੀਆਂ ਦੀ ਵਜ੍ਹਾ ਤੋਂ ਮੈਚ ਹਾਰੇ ਨੇ, ਆਪਣੀ ਗਲਤ ਕਪਤਾਨੀ ਦੀ ਵਜ੍ਹਾ ਤੋਂ ਅਤੇ ਆਪਣੀ ਗਲਤ ਸ਼ਾਰਟ ਸਿਲੈਕਸ਼ਨ ਦੀ ਵਜ੍ਹਾ ਤੋਂ ਮੈਚ ਹਾਰੇ ਨੇ। 8 ਓਵਰਾਂ ਦੇ ਵਿੱਚ ਅਗਰ ਇਹ 50 ਸਕੋਰ ਵੀ ਬਣਾਉਂਦੇ ਨਾ, 48 ਗੇਂਦਾਂ ਤੇ 50 ਵੀ ਬਣਾਉਂਦੇ ਤੇ 290-300 ਸਕੋਰ ਬਣਦਾ ਸੀ ਅਰਸਲਾਨ ਸਾਹਿਬ, ਤੇ ਕਿੰਨਾ ਇਹਨਾਂ ਨੇ ਕੀਤਾ, ਸਾਰੀਆਂ ਗੇਂਦਾਂ ਖੇਡੀਆਂ, ਬਸ ਸਾਰੇ ਖੇਡੇ ਹੁੰਦੇ, ਪਤਾ ਨਹੀਂ ਕਾਹਦੀ ਕਾਲੀ ਹੁੰਦੀ ਹੈ, ਪਤਾ ਨਹੀਂ ਕਾਹਦੀ ਕਾਲੀ ਜਾਂਦੀ ਹੈ। ਇੰਡੀਆ ਜਿੰਨੇ ਬੋਲਰ ਤੁਸੀਂ ਸ਼ੁਰੂ ਹੋ ਜਾਓ ਜੀ, ਨਵਾਜ਼, ਸ਼ਦਾਬ, ਫਿਰ ਆ ਜਾਓ ਜੀ ਰਊਫ, ਹਸਨ ਅਲੀ, ਸ਼ੇਸ਼ਾ ਬਰੀਦੀ, ਇਹਦੇ ਪਿੱਛੇ ਹੀ ਪਤਾ ਨਹੀਂ ਮਿਰਚਾਂ ਲੈ ਕੇ ਆਉਂਦੇ ਆ ਕਿ ਆਉਂਦੀਆਂ ਘੁਮਾਉਣੀਆਂ ਹੀ ਨੇ।
ਅਜਾ ਫੇ ਕੈਸੀ ਗੱਲ ਹੈ ਇੰਡੀਆ ਵਾਲੇ ਮੈਚ ਦੇ ਵਿੱਚ ਸਾਡੇ ਜਨਾਬ 30 ਸਕੋਰ ਤੇ 8 ਆਊਟ ਹੋਏ ਉਹਨਾਂ ਦੇ 4 ਆਊਟ ਹੋਏ ਨੇ ਤੇ ਪੰਜਵਾਂ ਤੇ ਛੇਵਾਂ ਬੈਟਸਮੈਨ ਐਂ ਜੀ ਖੇਡੇ ਨੇ ਓਪਨਰ ਬੈਟਸਮੈਨ ਖੇਡਣ ਦੇ ਆਏ ਨੇ ਪਿੱਛੇ ਇਹਨਾਂ ਨੇ 4 ਵਿਕਟਾਂ ਰਹਿ ਗਈਆਂ ਨੇ ਮਗਰ ਉਹਨਾਂ ਦੇ ਟੌਪ ਐਂ ਜੀ ਖੇਡਣ ਦੇ ਸੀ ਕਿ ਜਿਵੇਂ ਅਸੀਂ ਓਪਨਰ ਆਏ ਹੋਏ ਆ ਨਹੀਂ ਸਾਡਾ ਮਿਡਲ ਆਰਡਰ ਵੇਖੋ ਨਾ ਇੰਡੀਆ ਦੇ ਖਿਲਾਫ 30 ਸਕੋਰ ਤੇ ਜਨਾਬ 8 ਆਊਟ ਉਸ ਤੋਂ ਬਾਅਦ ਜਨਾਬ ਅਫਗਾਨਿਸਤਾਨ ਵਾਲੇ ਮੈਚ ਦੇ ਵਿੱਚ ਵੇਖੋ ਤੁਸੀਂ ਉਹ ਜਨਾਬ ਇਹਨਾਂ ਨੇ ਉੱਥੇ ਵੀ ਲੰਮੇ ਪੈ ਗਏ ਇਹ ਮੈਚ ਤੇ ਇਹਦੇ ਵਿੱਚ ਵੀ ਜਨਾਬ 30-40 ਸਕੋਰ 30 ਸਕੋਰ ਦੇ ਵਿੱਚ ਫਿਰ 4 ਆਊਟ ਹੋ ਗਏ ਅੱਜ ਮਿਡਲ ਆਰਡਰ ਜਿਹੜਾ ਸੀ ਨਾ ਇਹਨਾਂ ਨੇ ਹੈ ਹੀ ਨਹੀਂ ਜੇ ਆਸਟ੍ਰੇਲੀਆ ਵਾਲਾ ਮੈਚ ਉਹ ਆਸਟ੍ਰੇਲੀਆ ਵਾਲਾ ਮੈਚ ਹੈ ਤੇ ਉਹਦੇ ਵਿੱਚ ਜਨਾਬ ਸਾਨੂੰ 100 ਸਕੋਰ ਚਾਹੀਦਾ ਸੀ ਠੀਕ ਹੈ ਤੁਸੀਂ ਹਿਸਾਬ ਲਾਓ 100 ਸਕੋਰ ਚਾਹੀਦਾ ਸੀ 70 ਗੇਂਦਾਂ ਦੇ ਤੇ ਸਾਡੇ ਪਲੇਅਰ ਕੌਣ ਖੇਡਣ ਡੇ ਸੀ ਜਨਾਬ ਰਿਜ਼ਵਾਨ ਤੇ ਇਫਤਖਾਰ ਸਾਹਿਬ ਤੇ ਸਾਡੇ ਪਿੱਛੇ 6 ਪਲੇਅਰ ਪਏ ਸੀ ਤੇ 6 ਪਲੇਅਰਾਂ ਕੋਲੋਂ ਸਾਡਿਆਂ ਕੋਲੋਂ ਜਨਾਬ 100 ਸਕੋਰ ਨਹੀਂ ਹੋਇਆ ਤੇ ਕਿੰਨੇ ਸਕੋਰ ਤੇ ਸਾਡੇ 6 ਪਲੇਅਰ ਹੋਏ ਨੇ ਆਊਟ ਉਸ ਮੈਚ ਦੇ ਵਿੱਚ ਵੀ ਪਾਕਿਸਤਾਨ ਦੇ 30 ਸਕੋਰ ਤੇ ਜਨਾਬ 6 ਆਊਟ ਹੋ ਗਏ ਨੇ ਇਹਨਾਂ ਦੀ ਇਹ ਇਹਨਾਂ ਦੀਆਂ ਕਰਤੂਤਾਂ ਨੇ ਇਹਨਾਂ ਨੇ ਪਤਾ ਨਹੀਂ ਇਹ 4 ਸਾਲ ਕੀ ਕਰਦੇ ਰਹਿੰਦੇ ਨੇ ਸਾਰੀਆਂ ਪਰਚੀਆਂ ਜਨਾਬ ਖੋਲ੍ਹ ਕੇ ਆਪਣਾ ਰੋਟੀ ਡੰਗਰ ਪਾਰਟੀ ਸਾਰੀ ਇਕੱਠੀ ਕਰਕੇ ਸਾਰੀ ਉਹ ਆਪਣੀ ਮਰਜ਼ੀ ਨਾਲ ਟੀਮ ਲੈ ਕੇ ਚਲਾ ਗਿਆ ਉਸ ਤੋਂ ਬਾਅਦ ਫਿਰ ਇਹਦੀ ਕਪਤਾਨੀ ਫਲੋਪ ਤਰੀਨ ਇਹਦੀ ਆਪਣੀ ਬੈਟਿੰਗ ਫਲੋਪ ਤਰੀਨ ਕਿਉਂਕਿ ਇਹ ਜਦੋਂ ਬੈਟਿੰਗ ਕਰਨ ਆਉਂਦਾ ਹੈ ਬਿਲਕੁਲ ਵੀ ਅਗਰੈਸਿਵ ਨਹੀਂ ਹੁੰਦਾ ਇਹ ਸਪਿਨਰਾਂ ਦੇ ਅੱਗੇ ਵੀ ਲੰਮਾ ਪੈ ਜਾਏਗਾ ਫਾਸਟ ਬੋਲਰਾਂ ਦੇ ਅੱਗੇ ਵੀ ਲੰਮਾ ਪੈ ਜਾਏਗਾ ਜਿੱਥੇ ਇਹਨੇ ਸਕੋਰ ਕਰਨਾ ਹੁੰਦਾ ਹੌਲੀ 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 ਕਰਦਾ ਰਹੇਗਾ ਜੇ ਜਨਾਬ ਜਿਵੇਂ ਹੀ ਇਹਦਾ 40-50 ਹੋਣਾ ਉਸ ਤੋਂ ਬਾਅਦ ਇਹਨੇ ਕੋਈ ਐਸੀ ਕੋਈ ਘਟੀਆ ਸ਼ਾਟ ਮਾਰਨੀ ਹੈ ਤਾਂ ਆਊਟ ਹੋ ਜਾਣਾ ਅੱਜ ਵੀ ਸਾਊਥ ਅਫਰੀਕਾ ਦੇ ਖਿਲਾਫ ਝੁਰ ਜੀ ਸ਼ਾਟ ਮਾਰ ਕੇ ਆਊਟ ਹੋ ਗਿਆ ਉਸ ਗੇਂਦ 'ਤੇ ਅਗਰ ਸਿੱਧਾ ਆਰਾਮ ਨਾਲ ਵੀ ਖੇਡਦਾ ਤਾਂ ਸਿੰਗਲ ਹੋ ਜਾਣੇ ਲੇਕਿਨ ਕੀ ਹੈ ਜੀ ਇੰਝ ਕਰਕੇ ਸਕੂਮ ਮਾਰਨ ਡਿਆ ਪਿੱਛੇ ਤੈਨੂੰ ਪਤਾ ਜੂ ਐਵੇਂ ਕਿ 2 ਆਊਟ ਹੋ ਗਏ ਨੇ ਥੋੜ੍ਹੀ ਲੰਬੀ ਕਰ ਲੈ ਵਾਰੀ ਅੱਜ ਵੀ ਗਲਤ ਜਗ੍ਹਾ 'ਤੇ ਅਤੇ ਗਲਤ ਟਾਈਮ 'ਤੇ ਐਸੇ ਟਾਈਮ 'ਤੇ ਆਊਟ ਹੁੰਦਾ ਬਾਬਰ ਆਜ਼ਮ ਅਤੇ ਰਿਜ਼ਵਾਨ ਇਹਨਾਂ 2 ਬੰਦਿਆਂ ਦੀ ਇਹ ਕੁਆਲਿਟੀ ਐਸੀ ਜਗ੍ਹਾ 'ਤੇ ਆਊਟ ਹੁੰਦੇ ਨੇ ਟਾਈਮ 'ਤੇ ਆ ਕੇ ਜੋ ਸਾਰੀ ਟੀਮ ਥੱਲੇ ਲੱਗ ਜਾਂਦੀ